ਕਿਵੇਂ ਬਣ ਗਿਆ ਮੈਂ ਤਾਂ ਲੋੜ ਨਹੀਂ ਕਰਨੇ ਆਤੇ ਬਣਾ ਸਾਰਾ 5 ਵਜੇ ਨੇ 5 ਵਜੇ डॉक्टर नहीं बैठा निकल गया काम करना पिया ही निकलो निकल गया मैं अच्छा अच्छा कल छिल के गया ना हाँ मुन्ने का फोन करता रहा तो मेरे को मोबाइल से पूछ रहा आज कल उधर हो गया इधर आया ना पहला गर्मी हो गई फिर बारिश मैं मुड़ के आया था आगे पड़ गया तो 10 मिनट बाद ही आया मैं कि यार कितना मैं बाहर हो गया मैं डॉक्टर को चला गया ने स्वामी हो लाता एक दिन भी मतलब मसला नहीं कोई बनया जी साढ़े भाई वाले नीयत खराब हो गई नीयत खराब होने ना उससे बड़ा नहीं वो फिर मैं वो ऐसी ना कि मेरा छोटा बच्चा थी जो आपका छोटा भाई थी जी लेकिन अमर देखो सारे दिन नाल बशीर ना होना है थोड़ा कि वो कल्ला कोई वो 20 दिन बाद ही ना तो बचो नेकी करो उसके शर्ट से बचो हाँ वो नेकी जी है ना बिल्कुल साड़ी पसंद साढ़े गल पै गई है नेकी परसों ही मनमीत काम छड़ के चला गया थी जी जी ਅਸੀਂ 8 ਵਜੇ ਚਖਾਨਾ ਵੀ ਖੋਲੀਏ 80% ਮਸ਼ੀਨਰੀ ਵੀ ਸਾਡੀ ਜਗ੍ਹਾ ਵੀ ਸਾਡੀ ਜੀ ਜੀ ਜਿਉਂ ਤੁਹਾਨੂੰ ਭਾਈ ਵਾਲੇ ਦਿਨ ਲਾਇਆ 1 ਰੁਪਿਆ ਤੁਸੀਂ ਨਹੀਂ ਪਾਇਆ ਹੁਣ ਤੈਨੂੰ ਜੀ ਮੈਂ ਸ਼ਾਮ ਨੂੰ ਕੁਛ ਕਵਾਂ ਉਹ ਸਵੇਰੇ ਕੰਮ ਤੇ ਲਾਇਆ ਅੱਧੇ ਘੰਟੇ ਬਾਅਦ ਉਹ ਆ ਕੇ ਮੈਂ ਛੱਡ ਤੇ ਇਹ ਫੜ ਲੈ ਤੂੰ ਫਿਰ ਬੰਦਾ ਦੂਸਰਾ ਸੋਚਦਾ ਯਾਰ ਮੈਂ ਇੱਥੇ ਕੌਣ ਹੈਗਾ ਵਾਂ ਉਸਨੂੰ ਉਹਨੇ ਕਿਹਾ ਜੀ ਮੈਂ ਸਵੇਰ ਤੋਂ ਪੁਰਾਣਾ ਨਹੀਂ ਖੋਲਣਾ ਫੋਨ ਕੋਈ ਸਾਡੇ ਘਰੇਲੂ ਮਸਾਇਲ ਨੇ ਉਹਦੇ ਵਿੱਚ ਪੇਸ਼ੈਂਟ ਦਾ ਫਿਰ ਉਹ ਹਾਂ ਕੁਝ ਗੱਲਾਂ ਐਸੀਆਂ ਹੁੰਦੀਆਂ ਕਿ ਜਿਨ੍ਹਾਂ ਦੇ ਉਹ ਦੱਸੇ ਨਾ ਕਿ ਉਹ ਮਾਲ ਬਣਿਆ 8 ਦਿਨ ਬਾਅਦ ਹੀ ਭਾਜੀ ਪੇਮੈਂਟ ਆ ਗਈ ਜੀ ਜੀ ਚੀਨ ਵੀ ਬਣ ਰਹੀ ਹੈ ਅੱਛਾ ਜਿਹਦਾ ਕੰਮ ਰੁਪਈਏ ਇੱਕ ਰੁਪਏ 10 ਵਜੇ ਕਰ ਰਹੀ 90 ਪੈਸੇ ਕਿ ਜਾ ਕਰੂ ਕਹਿ ਜਾ ਸਾਨੂੰ 90 ਵਜੇ ਕੰਮ ਕੋਈ ਤਰ੍ਹਾਂ ਕਹਿੰਦਾ ਨਾ ਉਹ ਦਿਨ ਜਾਏ ਇਹਦੇ ਨਾਲ ਮੁੜ ਕੇ ਅਸੀਂ
ਗਿਆ ਨਾ ਉਹ ਗੱਲ ਬਾਬੂ ਪਤਾ ਹਾਂਜੀ ਇੱਧਰ ਇੱਥੇ ਤੇ ਆਉਂਦੇ ਰਹਿੰਦੇ ਨੇ ਜਿੱਦਾਂ ਤੁਹਾਡੇ ਬੁਲਾ ਕੇ ਵੱਡੀ ਵੱਡੀ ਸਫਾਈ ਕਰਵਾਉਣੀ